ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਛਲੀਆਂ ਕੁਝ ਵੀਡੀਓਜ਼ ਤੋਂ ਗੱਲ ਹੋ ਰਹੀ ਹੈ ਪੰਜਾਬੀ ਭਾਸ਼ਾ ਦੇ ਪਾਰਟਸ ਆਫ ਸਪੀਚ ਦੀ। ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਇਹਨਾਂ ਦੀ ਗੱਲ ਆਪਾਂ ਪਿਛਲੀ ਵੀਡੀਓਜ਼ ਦੇ ਵਿੱਚ ਕਰ ਚੁੱਕੇ ਹਾਂ। ਅੱਜ ਗੱਲ ਕਰਾਂਗੇ ਸੰਬੰਧਕ ਦੀ, ਜਾਂ ਜਿਹਨੂੰ ਅੰਗਰੇਜ਼ੀ ਦੇ ਵਿੱਚ ਪ੍ਰੈਪੋਜੀਸ਼ਨ ਵੀ ਆਖਿਆ ਜਾਂਦਾ ਹੈ। ਸੋ ਚਲੋ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਸੰਬੰਧਕ ਬਹੁਤ ਹੀ ਇਹਦਾ ਸਰਲ ਜਿਹਾ ਅਰਥ ਹੈ, ਜਿਹੜੇ ਸ਼ਬਦ ਨਾਮ ਜਾਂ ਪੜਨਾਮ ਦਾ ਕਿਰਿਆ ਨਾਲ ਸੰਬੰਧ ਜੋੜ ਕੇ ਸਪਸ਼ਟ ਭਾਵ ਪ੍ਰਗਟਾਉਣ ਵਾਲਾ ਵਾਕ ਬਣਾਉਣ, ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਕਿ ਨੂੰ, ਨੇ, ਲਈ, ਵਿੱਚ ਆਦਿ। ਸੋ ਅਜਿਹੇ ਸ਼ਬਦ ਜਿਹੜੇ ਕਿ ਨਾਮ ਜਾਂ ਪੜਨਾਮ ਦਾ ਕਿਰਿਆ ਦੇ ਨਾਲ ਕਿਸੇ ਤਰੀਕੇ ਨਾਲ ਵੀ ਜੋ ਵੀ ਸੰਬੰਧ ਹੈ ਉਹਨੂੰ ਦਰਸਾਉਂਦੇ ਹਨ, ਉਹਨਾਂ ਨੂੰ ਆਪਾਂ ਸੰਬੰਧਕ ਆਖਦੇ ਹਾਂ। ਇਹਦੀ ਉਦਾਹਰਨ ਲੈਂਦੇ ਹਾਂ, ਤੁਹਾਨੂੰ ਕਾਫੀ ਕੁਝ ਸਪਸ਼ਟ ਹੋ ਜਾਵੇਗਾ। ਪ੍ਰੀਤ ਨੇ ਗਿਲਾਸ ਨਾਲ ਪਾਣੀ ਪੀਤਾ। ਸੋ ਪ੍ਰੀਤ, ਗਿਲਾਸ, ਪਾਣੀ ਪੀਤਾ, ਇਹ ਸਾਰੇ ਸ਼ਬਦ ਹਨ ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਜੋ ਵੀ ਅਸੀਂ ਪਹਿਲਾਂ ਪੜ੍ਹ ਕੇ ਆਏ ਹਾਂ ਉਹਦੇ ਨਾਲ ਆਸਾਨੀ ਨਾਲ ਪਛਾਣ ਸਕਦੇ ਹਾਂ ਕਿ ਇਹ ਕੀ ਹਨ। ਪਰ ਪ੍ਰੀਤ ਨੇ ਗਿਲਾਸ ਨਾਲ, ਪ੍ਰੀਤ ਦਾ ਸੰਬੰਧ ਗਿਲਾਸ ਨਾਲ ਅਤੇ ਗਿਲਾਸ ਦਾ ਫਿਰ ਅੱਗੇ ਪਾਣੀ ਨਾਲ। ਸੋ ਪ੍ਰੀਤ ਨੇ ਗਿਲਾਸ ਦੇ ਨਾਲ ਪਾਣੀ ਪੀਤਾ। ਇਹ ਜਿਹੜੇ ਸ਼ਬਦ ਹਨ ਨੇ ਅਤੇ ਨਾਲ, ਇਹ ਇੱਥੇ ਹਨ ਜੀ ਸੰਬੰਧਕ। ਜਦੋਂ ਆਪਾਂ ਇਹਦੀ ਪਰਿਭਾਸ਼ਾ ਦੀ ਗੱਲ ਕੀਤੀ ਤਾਂ ਆਪਾਂ ਕਿਹਾ ਵਾਕ ਦਾ ਸਹੀ ਅਰਥ ਪ੍ਰਗਟਾਉਣ ਵਿੱਚ ਮਦਦ ਕਰਦੇ ਹਨ ਇਹ। ਸੋ ਜੇ ਇੱਥੇ ਪ੍ਰੀਤ, ਗਿਲਾਸ ਤੇ ਪਾਣੀ ਪੀਤਾ, ਇਹ ਤਿੰਨੇ ਸ਼ਬਦ ਹੀ ਹੁੰਦੇ, ਇਹਨਾਂ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ ਸੀ ਸਾਡੇ ਕੋਲ ਇਹਦਾ ਅਰਥ ਵੀ ਉਹਨਾਂ ਸਾਹਮਣੇ ਨਹੀਂ ਸੀ ਆ ਰਿਹਾ। ਪਰ ਇਹਨਾਂ ਦੋ ਸ਼ਬਦਾਂ ਦੀ ਮਦਦ ਦੇ ਨਾਲ ਅਸੀਂ ਇਸ ਪੂਰੇ ਸੈਂਟੈਂਸ ਦਾ ਸਹੀ ਭਾਵ ਪ੍ਰਗਟਾਉਣ ਵਿੱਚ ਕਾਮਯਾਬ ਹੋਏ ਹਾਂ। ਸੋ ਇਸ ਤਰੀਕੇ ਨਾਲ ਇਹ ਸੰਬੰਧਕ ਜਿਹੜੇ ਹਨ ਸੰਬੰਧਤਾ ਦੱਸਦੇ ਹੀ ਹਨ, ਐਟ ਦਾ ਸੇਮ ਟਾਈਮ ਇਹ ਪੂਰੇ ਦੇ ਪੂਰੇ ਵਾਕ ਨੂੰ ਇੱਕ ਮੀਨਿੰਗ ਵੀ ਦਿੰਦੇ ਹਨ। ਹੁਣ ਸੰਬੰਧਕ ਹੁੰਦੇ ਹਨ ਜੀ ਦੋ ਪ੍ਰਕਾਰ ਦੇ। ਵੈਸੇ ਤਾਂ ਕਈ ਲੋਕੀ ਇਹਨੂੰ ਤਿੰਨ ਪ੍ਰਕਾਰ ਦਾ ਵੀ ਦੱਸਦੇ ਹਨ, ਉਸ ਪ੍ਰਕਾਰ ਦੀ ਗੱਲ ਵੀ ਆਪਾਂ ਬਾਅਦ ਵਿੱਚ ਕਰਾਂਗੇ, ਪਰ ਅਮੂਮਨ ਇਹ ਦੋ ਤਰੀਕੇ ਨਾਲ ਹੀ ਇਹਨਾਂ ਦੀ ਅੱਜਕੱਲ ਵਰਤੋਂ ਕੀਤੀ ਜਾਂਦੀ ਹੈ। ਸੋ ਪਹਿਲੇ ਹੁੰਦੇ ਹਨ ਪੂਰਨ ਸੰਬੰਧਕ ਅਤੇ ਫਿਰ ਹੁੰਦੇ ਹਨ ਅਪੂਰਨ ਸੰਬੰਧਕ। ਸੋ ਪਹਿਲਾਂ ਗੱਲ ਕਰਦੇ ਹਾਂ ਪੂਰਨ ਸੰਬੰਧਕ ਦੀ, ਭਾਵ ਕਿ ਕੰਪਲੀਟ ਪ੍ਰੈਪੋਜੀਸ਼ਨਸ ਦੀ। ਜਿਹੜੇ ਸੰਬੰਧਕ ਇਕੱਲੇ ਹੀ ਇੱਕ ਸ਼ਬਦ ਦਾ ਦੂਜੇ ਸ਼ਬਦ ਨਾਲ ਮੇਲ ਕਰਾ ਦੇਣ, ਉਹਨਾਂ ਨੂੰ ਪੂਰਨ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਕਿ ਨੇ, ਤੋਂ, ਉੱਤੇ, ਹੇਠਾਂ, ਦੇ, ਕੀ, ਦਾ। ਉਦਾਹਰਨ ਵਜੋਂ ਦੁਕਾਨ ਤੋਂ ਸੌਦਾ ਲੈ ਆਵੋ। ਸੋ ਇੱਥੇ ਦੁਕਾਨ ਅਤੇ ਸੌਦਾ, ਇਹਦੇ ਵਿੱਚ ਜਿਹੜਾ ਸਾਡਾ ਸੰਬੰਧ ਹੈ ਕਿ ਅਸੀਂ ਉੱਥੋਂ ਲੈ ਕੇ ਆਉਣਾ ਹੈ। ਸੋ ਦੁਕਾਨ ਤੋਂ ਜਿਹੜਾ ਹੈ, ਤੋਂ ਅਸੀਂ ਪ੍ਰੈਪੋਜੀਸ਼ਨ ਜਿਹੜਾ ਹੈ, ਤੋਂ ਸੰਬੰਧਕ ਅਸੀਂ ਵਰਤਿਆ ਹੈ, ਇਹਨੇ ਪੂਰੀ ਦੀ ਪੂਰੀ ਲਾਈਨ ਸਾਡੇ ਸਾਹਮਣੇ ਕਲੀਅਰ ਕਰ ਦਿੱਤੀ ਹੈ। ਇਹਦੀ ਅਗਲੀ ਉਦਾਹਰਨ ਹੋ ਸਕਦੀ ਹੈ, ਬਿੱਲੀ ਨੂੰ ਦੁੱਧ ਪਾ ਦਿਓ। ਸੋ ਬਿੱਲੀ ਅਤੇ ਦੁੱਧ, ਇਹਨਾਂ ਦੋਵਾਂ ਦੇ ਵਿਚਕਾਰ ਆਪਾਂ ਇੱਥੇ ਵਰਤਿਆ ਹੈ ਜੀ ਨੂੰ। ਸੋ ਨੂੰ ਇੱਥੇ ਪੂਰਨ ਸੰਬੰਧਕ ਹੈ। ਸੋ ਇੱਥੇ ਸਾਨੂੰ ਤੀਜੇ ਹੋਰ ਕਿਸੇ ਵੀ ਸੰਬੰਧਕ ਦੀ ਜਾਂ ਕਿਸੇ ਐਕਸਟਰਾ ਵਰਡ ਦੀ ਜ਼ਰੂਰਤ ਨਹੀਂ ਹੈ ਜਿਹਨੇ ਸਾਨੂੰ ਇਹ ਦੱਸਣਾ ਹੈ ਕਿ ਇਹਨਾਂ ਦਾ ਆਪਸ ਵਿੱਚ ਸੰਬੰਧ ਕੀ ਹੈ। ਸੋ ਇਹ ਜਿਹੜੇ ਸ਼ਬਦ ਹਨ ਜਾਂ ਇਹ ਜਿਹੜੇ ਸੰਬੰਧਕ ਹਨ ਜਿਹੜੇ ਕਿ ਆਪਣੇ ਆਪ ਦੇ ਵਿੱਚ ਪੂਰੇ ਦਾ ਪੂਰਾ ਸਾਡੇ ਸਾਹਮਣੇ ਅਰਥ ਜਾਂ ਪੂਰੇ ਦਾ ਪੂਰਾ ਸੰਬੰਧ ਆਪ ਦਰਸਾ ਸਕਦੇ ਹਨ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਪੂਰਨ ਸੰਬੰਧਕ। ਫਿਰ ਆਉਂਦੇ ਹਨ ਅਪੂਰਨ ਸੰਬੰਧਕ, ਭਾਵ ਕਿ ਇਨਕੰਪਲੀਟ ਪ੍ਰੈਪੋਜੀਸ਼ਨ। ਜਿਹੜੇ ਸੰਬੰਧਕ ਦੋ ਸ਼ਬਦਾਂ ਦਾ ਆਪਸ ਵਿੱਚ ਸੰਬੰਧ ਨਾ ਸਥਾਪਿਤ ਕਰਾ ਸਕਣ, ਉਹਨਾਂ ਨੂੰ ਅਪੂਰਨ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਕਿ ਕੋਲ, ਵਿੱਚ, ਦੂਰ, ਨਾਲ ਆਦਿ। ਸੋ ਜਿਵੇਂ ਆਪਾਂ ਕਹਿਣਾ ਹੋਵੇ, ਰੁਪਿੰਦਰ ਪ੍ਰੀਤ ਤੋਂ ਦੂਰ ਖਲੋਤੀ ਸੀ। ਸੋ ਰੁਪਿੰਦਰ ਪ੍ਰੀਤ, ਇਹਨਾਂ ਦੋਵਾਂ ਦੇ ਵਿੱਚ ਸੰਬੰਧ ਇਹ ਹੈ ਕਿ ਰੁਪਿੰਦਰ ਪ੍ਰੀਤ ਤੋਂ ਦੂਰ ਖਲੋਤੀ ਸੀ। ਸੋ ਰੁਪਿੰਦਰ ਅਤੇ ਪ੍ਰੀਤ, ਇਹਨਾਂ ਦੋਵਾਂ ਦੇ ਵਿੱਚ ਸੰਬੰਧ ਦਰਸਾ ਰਹੇ ਹਨ ਤੋਂ ਅਤੇ ਦੂਰ। ਪਰ ਇੱਥੇ ਦੋਵੇਂ ਹੀ ਸੰਬੰਧਕ ਹਨ। ਇਹਨਾਂ ਵਿੱਚ ਤੋਂ ਜਿਹੜਾ ਹੈ ਪੂਰਨ ਸੰਬੰਧਕ ਹੈ ਅਤੇ ਦੂਰ ਜਿਹੜਾ ਹੈ ਅਪੂਰਨ ਸੰਬੰਧਕ ਹੈ। ਜੇ ਆਪਾਂ ਇੱਥੇ ਸਿਰਫ ਦੂਰ ਦੀ ਵਰਤੋਂ ਕਰੀਏ, ਫਿਰ ਸਾਡੇ ਕੋਲ ਇਹ ਸੈਂਟੈਂਸ ਬਣੇਗਾ ਰੁਪਿੰਦਰ ਪ੍ਰੀਤ ਦੂਰ ਖਲੋਤੀ ਸੀ, ਜਿਹਦੇ ਵਿੱਚ ਕੀ ਇਹਦਾ ਅਰਥ ਸਾਡੇ ਸਾਹਮਣੇ ਸਾਫ਼ ਨਹੀਂ ਹੁੰਦਾ ਹੈ। ਸੋ ਇੱਥੇ ਸਾਨੂੰ ਤੋਂ ਦੀ ਵਰਤੋਂ ਕਰਨੀ ਪੈਂਦੀ ਹੈ। ਇੱਥੇ ਸਾਡੇ ਕੋਲ ਦੋ ਸੰਬੰਧਕਾਂ ਦੀ ਸਾਨੂੰ ਵਰਤੋਂ ਕਰਨੀ ਪਈ ਤਾਂ ਕਿ ਅਸੀਂ ਆਪਣੀ ਲਾਈਨ ਨੂੰ ਕਲੀਅਰ ਕਰ ਸਕੀਏ, ਅਸੀਂ ਆਪਣੀ ਗੱਲ ਨੂੰ ਦੱਸ ਸਕੀਏ। ਇਸੇ ਤਰੀਕੇ ਨਾਲ ਮੋਹਿੰਦਰ ਨੇ ਵਿੱਚ ਬੈਠਣਾ ਹੈ।
ਸੋ ਨੇ ਅਤੇ ਵਿੱਚ ਇੱਥੇ ਸਾਡੇ ਕੋਲ ਫਿਰ ਦੋ ਸੰਬੰਧਕ ਆਏ ਹਨ। ਮੋਹਿੰਦਰ ਵਿੱਚ ਬੈਠਣਾ ਹੈ, ਇਹ ਆਪਣੇ ਆਪ ਵਿੱਚ ਸਾਡੇ ਸਾਹਮਣੇ ਅਪੂਰਨ ਵਾਕ ਹੈ, ਅਪੂਰਨ ਸਾਡੇ ਸਾਹਮਣੇ ਅਰਥ ਹਨ। ਸੋ ਵਿੱਚ ਜਿਹੜਾ ਹੈ ਇੱਥੇ ਅਪੂਰਨ ਸੰਬੰਧਕ ਹੈ। ਇੱਥੇ ਸਾਨੂੰ ਨੇ ਦੀ ਵਰਤੋਂ ਕਰਨੀ ਪੈ ਰਹੀ ਹੈ ਜੋ ਕਿ ਇੱਕ ਪੂਰਨ ਸੰਬੰਧਕ ਹੈ। ਸੋ ਜਦੋਂ ਵੀ ਕੋਈ ਅਜਿਹਾ ਸੰਬੰਧਕ ਜਿਹੜਾ ਕਿ ਆਪਣੇ ਆਪ ਦੇ ਵਿੱਚ ਦੋ ਸ਼ਬਦਾਂ ਦੇ ਵਿਚਲਾ ਸੰਬੰਧ ਅਤੇ ਉਸ ਪੂਰੇ ਵਾਕ ਦਾ ਅਰਥ ਨਾ ਸਮਝਾ ਪਾਵੇ, ਉਹ ਹੁੰਦਾ ਹੈ ਜੀ ਅਪੂਰਨ ਸੰਬੰਧਕ। ਇਸ ਤੋਂ ਇਲਾਵਾ ਜਿਵੇਂ ਮੈਂ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਤੁਹਾਨੂੰ ਕਿਹਾ ਕਿ ਕਿਸਮਾਂ ਅਸਲ ਵਿੱਚ 3 ਦੀ ਗੱਲ ਕੀਤੀ ਜਾਂਦੀ ਹੈ। ਜੇ ਆਪਾਂ ਕੁਝ ਵਿਦਵਾਨਾਂ ਨੂੰ ਪੜ੍ਹੀਏ ਸੋ 4 ਦੀ ਵੀ ਗੱਲ ਕਰਦੇ ਹਨ। ਸੋ ਇੱਥੇ ਆਉਂਦੀ ਹੈ ਜੀ ਦੁਬਾਜਰੇ। ਸੋ ਦੁਬਾਜਕੇ ਵੀ ਮੈਂ ਵੈਸੇ ਤਾਂ ਇਹਦਾ ਨਾਮ ਪੜ੍ਹਿਆ ਹੈ, ਪਰ ਚਲੋ ਆਪਾਂ ਦੁਬਾਜਰੇ ਦੀ ਗੱਲ ਕਰਦੇ ਹਾਂ। ਇਹ ਹੁੰਦੀ ਹੈ ਮਿਸ਼ਰਤ ਸੰਬੰਧਕ, ਜਿਹਦੇ ਵਿੱਚ ਕੀ ਤੁਹਾਨੂੰ ਕੁਝ ਸ਼ਬਦ ਦਿੱਤੇ ਹੁੰਦੇ ਹਨ। ਸੋ ਕਈ ਵਾਰ ਉਹ ਪੂਰਨ ਹੁੰਦੇ ਹਨ, ਕਈ ਵਾਰ ਉਹ ਪੂਰਨ ਵੀ ਹੁੰਦੇ ਹਨ। ਜਿਵੇਂ ਆਪਾਂ ਕਹਿਣਾ ਹੋਵੇ ਕਿ ਅਲਮਾਰੀ ਵਿੱਚੋਂ, ਸੋ ਅਲਮਾਰੀ ਵਿੱਚੋਂ ਆਪਣੇ ਆਪ ਵਿੱਚ ਜੇ ਆਪਾਂ ਸਮਝਣਾ ਹੋਵੇ ਤਾਂ ਸਾਨੂੰ ਸਮਝ ਆ ਸਕਦੀ ਹੈ, ਪਰ ਅਲਮਾਰੀ ਦੇ ਵਿੱਚੋਂ ਇਸੇ ਹੀ ਸ਼ਬਦ ਨੂੰ ਜਾਂ ਇਸੇ ਹੀ ਸੈਂਟੈਂਸ ਨੂੰ ਆਪਾਂ ਪੂਰਨ ਵੀ ਕਰ ਸਕਦੇ ਹਾਂ, ਇਸੇ ਨੂੰ ਆਪਾਂ ਅਪੂਰਨ ਵੀ ਕਰ ਸਕਦੇ ਹਾਂ। ਇਸੇ ਤਰੀਕੇ ਨਾਲ ਅਗਲਾ ਹੋ ਸਕਦਾ ਹੈ ਬਾਪੂ ਜੀ ਲਈ ਰੋਟੀ ਲਿਆਓ। ਸੋ ਇੱਥੇ ਲਈ ਜਿਹੜਾ ਸ਼ਬਦ ਹੈ ਇੱਥੇ ਫੇਰ ਉਹਨੂੰ ਇੱਕ ਪੂਰਨ ਸੰਬੰਧਕ ਦੀ ਲੋੜ ਪੈ ਰਹੀ ਹੈ, ਬਾਪੂ ਜੀ ਦੇ ਲਈ ਰੋਟੀ ਲਿਆਓ। ਜਾਂ ਇਸ ਤੋਂ ਇਲਾਵਾ ਪ੍ਰੇਮ ਕੋਲ ਮੇਰਾ ਪੈਨ ਹੈ। ਸੋ ਕੋਲ ਜਿਹੜਾ ਹੈ ਇਹ ਸਾਡੇ ਕੋਲ ਅਪੂਰਨ ਆ ਗਿਆ, ਪਰ ਪ੍ਰੇਮ ਦੇ ਕੋਲ ਮੇਰਾ ਪੈਨ ਹੈ, ਸੋ ਇਹ ਪੂਰਨ ਵੀ ਹੋ ਜਾਂਦਾ ਹੈ। ਸੋ ਉਹੀ ਵਾਕ ਜਦੋਂ ਸਾਨੂੰ ਪੂਰਨ ਅਤੇ ਅਪੂਰਨ ਦੋਵੇਂ ਤਰੀਕਿਆਂ ਨਾਲ ਹੀ ਸਮਝ ਆ ਜਾਂਦੇ ਹਨ, ਉਹ ਹੁੰਦੇ ਹਨ ਜੀ ਦੁਬਾਜਰੇ ਸੰਬੰਧਕ ਨਾਲ। ਇਹਨਾਂ ਤਿੰਨਾਂ ਤੋਂ ਇਲਾਵਾ ਇੱਕ ਆਉਂਦਾ ਹੈ ਸੰਬੰਧ ਸੂਚਕ ਪਿਛੇਤਰ। ਪਿਛੇਤਰ ਹੁੰਦਾ ਹੈ ਸਫਿਕਸ। ਕਿਸੇ ਵੀ ਸ਼ਬਦ ਦੇ ਮਗਰ ਜਦੋਂ ਆਪਾਂ ਕਿਸੇ ਅੱਖਰ ਨੂੰ ਇੱਕ ਵੱਖਰੇ ਰੂਪ ਦੇ ਵਿੱਚ ਵਰਤਦੇ ਹਾਂ ਅਤੇ ਉੱਥੋਂ ਫਿਰ ਸਾਨੂੰ ਸੰਬੰਧ ਦਾ ਪਤਾ ਲੱਗਦਾ ਹੈ ਬਾਕੀ ਸਾਰੇ ਸ਼ਬਦਾਂ ਦੇ ਨਾਲ, ਉੱਥੇ ਆਪਾਂ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਉਦਾਹਰਨ ਵਜੋਂ ਤੂੰ ਘਰੋਂ ਰੋਟੀ ਲੈ ਆ। ਸੋ ਤੂੰ ਨੇ ਰੋਟੀ ਲੈ ਕੇ ਆਉਣੀ ਹੈ, ਕਿੱਥੋਂ ਲੈ ਕੇ ਆਉਣੀ ਹੈ? ਘਰ ਤੋਂ। ਸੋ ਤੋਂ ਦੀ ਬਜਾਏ ਆਪਾਂ ਘਰੋਂ ਸ਼ਬਦ ਦਾ ਇੱਥੇ ਇਸਤੇਮਾਲ ਕਰ ਰਿਹਾ ਹੈ। ਇੱਥੇ ਪਿਛੇਤਰ ਲੱਗ ਗਿਆ ਹੈ ਸ਼ਬਦ ਦੇ ਨਾਲ ਹੀ, ਪਰ ਉਸੇ ਤਰੀਕੇ ਨਾਲ ਉਹ ਸੰਬੰਧ ਸਾਨੂੰ ਦੱਸਦਾ ਜਾ ਰਿਹਾ ਹੈ। ਅਸੀਂ ਉਹਨੂੰ ਨੇੜਿਓਂ ਜਾ ਕੇ ਵੇਖਿਆ, ਨੇੜੇ ਤੋਂ ਜਾ ਕੇ ਵੇਖਿਆ। ਸੋ ਨੇੜੇ ਤੋਂ ਬਾਅਦ ਵਿੱਚ ਸਾਡੇ ਕੋਲ ਬਣ ਗਿਆ ਹੈ ਨੇੜਿਓਂ। ਸੋ ਇਸ ਤਰੀਕੇ ਦੇ ਨਾਲ ਇੱਕ ਵੱਖਰੀ ਤਰ੍ਹਾਂ ਦੇ ਸੰਬੰਧਕ ਵੀ ਤੁਹਾਡੇ ਕੋਲ ਬਣਦੇ ਹਨ। ਸੋ ਪੂਰਨ ਸੰਬੰਧਕ ਹੁੰਦੇ ਹਨ, ਅਪੂਰਨ ਸੰਬੰਧਕ ਹੁੰਦੇ ਹਨ, ਦੁਬਾਜਰੇ ਹੁੰਦੇ ਹਨ ਅਤੇ ਫਿਰ ਇਦਾਂ ਦੇ ਸੰਬੰਧਵਾਚਕ ਪਿਛੇਤਰ ਵੀ ਹੁੰਦੇ ਹਨ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਅੱਜ ਦੀ ਵੀਡੀਓ ਪਸੰਦ ਆਈ ਹੈ, ਲਾਈਕ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਦੇ ਲਈ ਧੰਨਵਾਦ।